मेरी मम्मी ने अंदर दसिया कहती मम्मी कमल कहती अंदर चंडीगढ़ फोन आया जीजा जी का कहते भी दादी का की नाम है फिर उन्होंने कहते राज कौर अपनी सस याद है कमलेश कौर मेरी सस मेरी सस कमलेश कौर मेरी सस हैलो जी किवें हो तुसी सारे जाने ते आज मैं बनाऊंगी जी देख लो सवेरे उठ के ही लग गई मैं आज शराब दी रोटी बनूगी एक पासे खीर रखती है ना दूजे पासे मैं मतलब घ्यो कढूंगी ताजा ताजे घ्यो दे नाल मैं प्रसाद बनाऊंगी फिर उस तो बाद देख लो जी घ्यो निकल चुकया सीगा मैं पतीले चो फ्राईपिन च कढ लिया सीगा ते फ्राईपिन उस फ्राईपिन दे विच मैं प्रसाद बनाता ये प्रसाद मैं आटे का बनाया सीगा ते छोले उबल गए सीगे इहदे च हल्की हल्की मैं यही बस फेर दिनी हुन्नी मदनी मैं कढ़ी नहीं गई अज ते हल्के हल्के ना छोलियां नू प्रेस कर दूंगी ते छोलियां वास्ते देख लो जी मसाला मतलब पीस के रख लिया ते घ्यो दे विचो कढ़िया होया सी ना जिहड़ा पनीर के खोया निकलदा है इहदा भी कुछ बनाऊंगी थोड़े नाल जरूर शेयर करूंगी तो अज तो आप शराब की रोटी ही बनावांगे ये देख लो जी ये आटे का तो थोड़ी जी विच सूजी पाई सी मैं बहुत वधिया हलवा बनिया सीगा ये तो हुण मैं बनाऊंगी जी देख लो तड़का तो ला ही दिता होया छोलियां नू है ना तो कल्ले छोले ही बनाए सीगे बस छोले तो पूरियां हलवा तो खीर तो नाल फ्रूट सीगा है ना जिवें आपां थाली तैयार करदे आ उहदे विच दस रही हाँ मैं तो प्रसाद बन चुकया सीगा ते मैं बाउल दे विच कढ़ता सीगा फिर उस तो बाद देख लो जी खीर भी बन गई अपनी ते छोले भी बन गए टाइम हजे 8:30 बजे दा सीगा ते मैं मतलब आटा वगैरह गुन्न के रखता सीगा फ्रिज च पहला ही ते हुण मैं कढूंगी जी पूरियां मैं ना इन्हां नूं आवाज मारी सीगी मैं कहा तुसीं अज मेरे नाल पूरियां कढ़ा दो ज़्यादा तो नहीं कढ़नियां सीगियां पर फिर भी इन्नियां तो आपां हाँ कढ़ ही लैंदे हैगे आ तो मैं इन्हों तो आवाज मारी सी मैं चल ये भी हाथ ला देंगे है ना तो अज श्राद जी मैं अपने जिमें सोहरा साहब जी का करूँगी तो नाले दादा दादी का करूँगी इन्हों के दादा दादी का है ना तो पूरियाँ देख लो किमें फुल फुल के पहली पूरी फुल गई है ना कहते हैं ना जो भुख किसी नूं लगी होवे तो उदो पूरी या रोटी फुल जाती है अज बनानी सी जी रोटी है ना डैडी दी ते बीबी दी बाई दी है ना मतलब इन्हें इन्हां दे दादा दादी जी की भी रोटी बनानी सी ते देख लो उन्होंने भुख लगी होनी है ना मैनू ना मेरे सोहरा साहब जी ना दो बारी दिस गए मैं तुहानू सच दसा पहला तो मैं इन्हां चीज़ां च बिल्कुल भी मतलब विश्वास नहीं सी करदी ते कई बार कह दिंदे ना विश्वास पक्का हो जाता हैगा है ना पर मैं भी सोचनी हुन्नी आ भी शायद असी उन्हां दे बच्चे आ इस करके साडा मतलब उन्हां दा साडे वल ध्यान हुंदा है ना बच्चियां वल हुंदा ते पहला तो मैं ना तुहानू सच दसा मेरे सोहरा साहब जी की डैथ होई सी ना ते मैं उदों ऐ ही कहिंदी हुंदी सी मैं कहिंदी हुंदी सी मैं कहा जिंदे जागदे सेवा कर लो है ना ते मरिया तो बाद तां की आपां श्राद करना हुंदा है ना ये तो एवें मतलब लोकी इन्ना वहमां भरमां च पए होए आ पर मैनू तुसी देख लो मेरे सोहरा साहब जी ना सपने च मतलब पिछली बार भी दिखाई दिते उदों तो मैं यूट्यूब ते है नहीं सीगी है ना ते हुण इस बार भी ना श्राद्धां च मैनू दो बार दिस गए मतलब मेरे सोहरा साहब जी ते इस चीज़ नू लैके मेरा थोड़ा जिहा इस तरह होया भी वो आपदे है ना रोटी लैन आउंदे रोटी खान आउंदे आपदी है ना तो उस तरह ही बैठे सीगे सोफे ते जिवें अक्सर वो बैठ जाते सी ना सोफे ते रोटी दी वेट च मैं रोटी बनाउंदी हुंदी सी ते इसदा एक मतलब होर भी मैं मतलब समझदी हाँ कि जिस नाल अटैचमेंट हुंदी है ना तो बंदा उही सपने दे विच दिखदा है ना तो उसे नूं ही सपना आंदा हैगा मैं कई बार इन्हां नूं कहनी हुंनी आ मैं क्या भी थोनूं क्यों नहीं दिसदे डैडी है ना क्योंकि तुसीं तां उन्हां दे मतलब कहिंदे ना भी मैं तां बहू हाँ ते तुसी उन्हां दे मुंडे हो थोनू क्यों नहीं दिसते हैगे
ਤੇ ਐਕਚੁਅਲੀ ਨਾ ਮੇਰੇ ਸਹੁਰਾ ਸਾਹਿਬ ਜੀ ਨਾਲ ਮੈਂ ਹੀ ਜ਼ਿਆਦਾ ਮਤਲਬ ਅਸੀਂ ਹੀ ਸਲਾਹ ਕਰਦੇ ਸੀਗੇ ਅਤੇ ਜੋ ਵੀ ਘਰ ਦਾ ਵੀ ਕਰਨਾ ਕੰਮ ਜਾਂ ਕੁਛ ਕਿਤੇ ਜਾਣਾ ਆਉਣਾ ਅਤੇ ਡੈਡੀ ਮੇਰੇ ਨਾਲ ਹੀ ਗੱਲ ਕਰਦੇ ਸੀਗੇ ਅਤੇ ਸੋ ਮੈਂ ਮੈਨੂੰ ਇਹ ਵੀ ਕਹਿ ਦਿੰਦੇ ਹੁੰਦੇ ਕਹਿੰਦੇ ਤਾਂ ਹੀ ਤੈਨੂੰ ਦਿਖਾਈ ਦਿੰਦੇ ਮੈਨੂੰ ਨਹੀਂ ਦਿਖਾਈ ਦਿੰਦੇ ਮੈਨੂੰ ਇਸ ਤਰ੍ਹਾਂ ਕਹਿ ਦਿੰਦੇ ਹੁੰਦੇ ਹਮੇਸ਼ਾ ਇਹ ਅਤੇ ਹੁਣ ਦੇਖ ਲਓ ਜੀ ਰੋਟੀ ਤਿਆਰ ਹੋ ਚੁੱਕੀ ਹੈ ਅਤੇ ਮੈਂ ਇਹਦੇ ਵਿੱਚੋਂ ਨਾ ਮਤਲਬ ਇੱਕ ਰੋਟੀ ਤਾਂ ਪਾਊਂਗੀ ਕੁੱਤੇ ਨੂੰ ਅਤੇ ਇੱਕ ਰੋਟੀ ਪਕਸ਼ੀਆਂ ਨੂੰ ਪਾ ਦੂੰਗੀ ਅਤੇ ਗਾਂ ਦੀ ਰੋਟੀ ਕੱਢਣੀ ਹੁੰਦੀ ਹੈ ਗਾਂ ਤਾਂ ਇੱਥੇ ਹੈ ਨਾ ਸ਼ਹਿਰਾਂ 'ਚ ਆਉਂਦੀ ਨਹੀਂ ਹੈਗੀ ਇਸ ਕਰਕੇ ਗਾਂ ਦੀ ਨਹੀਂ ਮੈਂ ਕੱਢੀ ਰੋਟੀ ਅਤੇ ਹੁਣ ਮੈਂ ਕਰ ਰਹੀ ਹਾਂ ਜੀ ਥਾਲੀਆਂ ਤਿਆਰ ਐਕਚੁਅਲੀ ਨਾ ਭਾਈ ਜੀ ਮਤਲਬ ਪਹਿਲਾਂ ਸਾਨੂੰ ਪਤਾ ਨਹੀਂ ਸੀਗਾ ਅਤੇ ਪਹਿਲਾਂ ਤਾਂ ਅਸੀਂ ਘਰ ਹੀ ਬੁਲਾਉਂਦੇ ਸੀ ਆਉਂਦੇ ਸੀਗੇ ਅਤੇ ਹੁਣ ਕੱਲ੍ਹ ਇਹ ਭਾਈ ਜੀਆਂ ਨੂੰ ਕਹਿਣ ਗਏ ਸੀਗੇ ਵੀ ਤੁਸੀਂ ਰੋਟੀ ਖਾਣੀ ਹੈ ਘਰੇ ਅਤੇ ਉਹ ਕਹਿੰਦੇ ਵੀ ਬੁਕਿੰਗ ਮਤਲਬ ਹੋਈ ਵੀ ਸੀ ਉਹਨਾਂ ਦੀ ਪਹਿਲਾਂ ਤੋਂ ਅਤੇ ਫਿਰ ਉਹ ਕਹਿੰਦੇ ਇੱਕੋ ਹੀ ਗੱਲ ਹੈ ਤੁਸੀਂ ਮਤਲਬ ਗੁਰਦੁਆਰਾ ਸਾਹਿਬ ਆ ਕੇ ਦੇ ਜਾਓ ਅਤੇ ਇੱਕੋ ਹੀ ਗੱਲ ਹੈ ਤਾਂ ਅਸੀਂ ਇੱਥੇ ਅਰਦਾਸ ਕਰ ਦਾਂਗੇ ਅਤੇ ਮੈਂ ਨਾ ਡਿਸਪੋਜ਼ੇਬਲ ਥਾਲੀਆਂ ਲਿਆਈ ਸੀਗੀ ਅਤੇ ਮੈਂ ਤੁਹਾਨੂੰ ਕਿਹਾ ਸੀਗਾ ਨਾ ਮੈਂ ਵੀ ਮਤਲਬ ਕਾਫੀ ਸਮਾਨ ਛੋਟਾ ਮੋਟਾ ਲਿਆਉਣਾ ਸੋ ਕੱਲ੍ਹ ਦੀ ਸਾਡੇ ਘਰ ਇਹੀ ਡਿਸਕਸ ਚੱਲੀ ਜਾਂਦੀ ਸੀ ਹੈ ਨਾ ਵੀ ਸਮਾਨ ਲਿਆਉਣਾ ਕਿਹੜੀ ਚੀਜ਼ ਕਿੱਥੋਂ ਮਿਲਣੀ ਕਿਹੜੀ ਚੀਜ਼ ਇੱਕ ਜਗ੍ਹਾ ਤੋਂ ਮਿਲਦੀ ਨਹੀਂ ਹੈਗੀ ਹੈ ਨਾ ਸਾਰੀਆਂ ਚੀਜ਼ਾਂ ਅਤੇ ਰਾਤੀ ਵੀ ਅਸੀਂ ਦੇਖ ਲਓ 9:30 ਘਰੇ ਆਏ ਸੀਗੇ ਸਾਰਾ ਸਮਾਨ ਲੈ ਕੇ ਕੱਪੜੇ ਲੀੜੇ ਹੈ ਨਾ ਜੋ ਵੀ ਦੇਣੇ ਹੁੰਦੇ ਆ ਫਲ ਫਰੂਟ ਹੈ ਨਾ ਜੋ ਵੀ ਮਤਲਬ ਆਪਾਂ ਦਿੰਦੇ ਹਾਂ ਸ਼ਰਾਧਾਂ ਦੇ ਵਿੱਚ ਅਤੇ ਇਹ ਸਾਡੇ ਇੱਕ ਮਤਲਬ ਦਾਦਾ ਜੀ ਦੀ ਹੈ ਦਾਦੀ ਜੀ ਦੀ ਹੈ ਅਤੇ ਇੱਕ ਮੇਰੇ ਸਹੁਰਾ ਸਾਹਿਬ ਜੀ ਦੀ ਮਤਲਬ ਥਾਲੀ ਤਿਆਰ ਕੀਤੀ ਹੈ ਅਤੇ ਇਸ ਤਰ੍ਹਾਂ ਹੀ ਢੱਕਣ ਲਾ ਕੇ ਬਸ ਮੈਂ ਹੁਣ ਦੇ ਦੂੰਗੀ ਇਹ ਵੀ ਸਾਨੂੰ ਨਾ ਭਾਈ ਜੀ ਨੇ ਦੱਸਿਆ ਸੀਗਾ ਵੈਸੇ ਮੈਂ ਇਸ ਤਰ੍ਹਾਂ ਹੀ ਦਿੰਦੀ ਸੀ ਡਿਸਪੋਜ਼ੇਬਲ ਮਤਲਬ ਥਾਲੀਆਂ ਦੇ ਵਿੱਚ ਅਤੇ ਕੱਲ੍ਹ ਫਿਰ ਭਾਈ ਜੀ ਨੇ ਵੀ ਕਹਿਤਾ ਕਹਿੰਦੇ ਤੁਸੀਂ ਨਾ ਮਤਲਬ ਥਾਲੀਆਂ ਦੂਜੀਆਂ ਲੈ ਕੇ ਆਇਓ ਉਹਦੇ ਵਿੱਚ ਕੀ ਹੁੰਦਾ ਵੀ ਜਿਹਨੇ ਵੀ ਖਾਣੀ ਹੈ ਹੈ ਨਾ ਇੱਕ ਥਾਲੀ ਇੱਕ ਬੰਦਾ ਖਾ ਲਊਗਾ ਸੋ ਮੈਂ ਉਸ ਤਰ੍ਹਾਂ ਹੀ ਕੀਤਾ ਜਿਵੇਂ ਉਹਨਾਂ ਨੇ ਕਿਹਾ ਅਤੇ ਇਹ ਅਸੀਂ ਜੀ ਹੁਣ ਗੁਰਦੁਆਰਾ ਸਾਹਿਬ ਜਾ ਕੇ ਆ ਗਏ ਸੀਗੇ ਉੱਥੇ ਅਰਦਾਸ ਕਰਾਈ ਸੀਗੀ ਅਤੇ ਇਹ ਨਾ ਉੱਥੇ ਆਪਦੀ ਮਤਲਬ ਦਾਦੀ ਦਾ ਨਾਮ ਭੁੱਲ ਗਏ ਜਦੋਂ ਅਰਦਾਸ ਕਰਾਉਣ ਲੱਗੇ ਨਾ ਅਸੀਂ ਅਤੇ ਦਾਦੀ ਦਾ ਨਾਮ ਭੁੱਲ ਗਏ ਮੈਂ ਕਿਹਾ ਹਾਏ ਮੈਂ ਕਿਹਾ ਤੁਸੀਂ ਆਪਣੀ ਦਾਦੀ ਦਾ ਹੀ ਨਾਮ ਭੁੱਲ ਗਏ ਫਿਰ ਇਹਨਾਂ ਨੇ ਨਾ ਮਤਲਬ ਮੇਰੇ ਮਤਲਬ ਮਦਰ ਇਨ ਲਾਅ ਨੂੰ ਫੋਨ ਕੀਤਾ ਅਤੇ ਉਹਨਾਂ ਨੇ ਦੱਸਿਆ ਉਹਨਾਂ ਦਾ ਨਾਮ ਰਾਜ ਕੌਰ ਸੀਗਾ ਅਤੇ ਉਹ ਤਾਂ ਹੁਣ ਹੈ ਨਹੀਂ ਗਏ ਹੈ ਨਾ ਸਾਡੇ ਦਾਦੀ ਜੀ ਤਾਂ ਮਤਲਬ ਹੈ ਨਹੀਂ ਗਏ ਅਤੇ ਉਹੀ ਡਿਸਕਸ ਚੱਲੀ ਜਾਂਦੇ ਸੀਗੇ ਮੈਂ ਕਿਹਾ ਮੰਮੀ ਨੂੰ ਹਜੇ ਤੱਕ ਵੀ ਯਾਦ ਹੈ ਹੈ ਨਾ ਅਤੇ ਮੈਨੂੰ ਪਤਾ ਕੀ ਕਹੀ ਜਾਂਦੇ ਮੈਨੂੰ ਕਹਿੰਦੇ ਸੱਸ ਦਾ ਨਾਮ ਕੌਣ ਭੁੱਲ ਸਕਦਾ ਕਹਿੰਦੇ ਮੈਨੂੰ ਮੇਰੀ ਸੱਸ ਦਾ ਨਾਮ ਯਾਦ ਹੈ ਮੈਨੂੰ ਕਹਿੰਦੇ ਤੈਨੂੰ ਆਪਦੀ ਸੱਸ ਦਾ ਨਹੀਂ ਭੁੱਲਣਾ ਮੰਮੀ ਨੂੰ ਆਪਦੀ ਸੱਸ ਦਾ ਮੈਂ ਕਿਹਾ ਦੱਸੋ ਗੱਲ ਕਿੱਥੋਂ ਤੋਂ ਕਿੱਥੋਂ ਇਹਨਾਂ ਨੇ ਕੱਢੀ ਹੈ ਨਾ ਅਤੇ ਕਿੰਨੀ ਅੱਗੇ ਤੱਕ ਲੈ ਗਏ ਗੱਲ ਨੂੰ ਮੇਰਾ ਇੰਨਾ ਹਾਸਾ ਨਿਕਲਿਆ ਬਹੁਤ ਹੀ ਜ਼ਿਆਦਾ ਅਤੇ ਘਰ ਆ ਗਏ ਸੀ ਫਿਰ ਅਸੀਂ ਵੀ ਮਤਲਬ ਨਾਸ਼ਤਾ ਵਗੈਰਾ ਕੀਤਾ ਸਾਡਾ ਲੰਚ ਵੀ ਇਕੱਠਾ ਹੀ ਹੋ ਗਿਆ ਸੀ ਹੈ ਨਾ ਬ੍ਰੇਕਫਾਸਟ ਅਤੇ ਲੰਚ ਇਕੱਠਾ ਹੀ ਕਰ ਲਿਆ ਸੀਗਾ ਅਸੀਂ ਕਿਉਂਕਿ 11:30 ਵੱਜ ਗਏ ਸੀਗੇ ਸਾਨੂੰ ਆਉਂਦੇ ਹੋਏ ਅਤੇ ਇਹ ਮੈਂ ਨਾ ਸੀਮਾ ਦਾ ਟਿਫਨ ਪੈਕ ਕਰ ਰਹੀ ਹਾਂ ਸੀਮਾ ਨੂੰ ਮੈਂ ਪੁੱਛਿਆ ਸੀ ਤੂੰ ਇੱਥੇ ਖਾਣੀ ਰੋਟੀ ਅਤੇ ਕਹਿੰਦੀ ਨਹੀਂ ਭਾਬੀ ਮੇਰੀ ਮਤਲਬ ਮੈਂ ਕਿਹਾ ਚੱਲ ਪੈਕ ਕਰ ਦਿੰਦੀ ਹਾਂ ਤੇਰੇ ਹਸਬੈਂਡ ਤੇਰੇ ਬੱਚੇ ਹੈ ਨਾ ਇਕੱਠੇ ਖਾਂਦੇ ਹੁੰਦੇ ਸਾਰੇ ਗਰਾਊਂਡ 'ਚ ਬੈਠ ਕੇ ਅਤੇ ਮੈਂ ਇਸ ਕਰਕੇ ਇਹਨੂੰ ਨਾ ਮਤਲਬ ਇਸ ਤਰ੍ਹਾਂ ਤਾਜ਼ੀਆਂ ਤਾਜ਼ੀਆਂ ਪੂਰੀਆਂ ਕੱਢ ਕੇ ਦੇ ਦਿੱਤੀਆਂ ਹੈ ਨਾ ਵੈਸੇ ਤਾਂ ਇਹ ਵਿਚਾਰੀਆਂ ਦੇਖ ਲਓ ਹੈ ਨਾ ਸਵੇਰੇ ਘਰੋਂ ਨਿਕਲਦੀਆਂ ਅਤੇ ਉਹੀ ਠੰਡੀ ਰੋਟੀ ਖਾਂਦੀਆਂ ਅਤੇ ਸਾਨੂੰ ਤਾਂ ਕਦੇ ਕਦੇ ਹੀ ਮੌਕਾ ਮਿਲਦਾ ਹੈ ਨਾ ਇਹਨਾਂ ਨੂੰ ਖਵਾਉਣ ਦਾ ਇਸ ਕਰਕੇ ਮੈਂ ਇਹਦਾ ਟਿਫਨ ਤਿਆਰ ਕਰਤਾ ਅਤੇ ਜੋ ਵੀ ਮਤਲਬ ਫਲ ਫਰੂਟ ਦੇਣਾ ਸੀ ਉਹ ਵੀ ਨਾਲ ਇਹਨੂੰ ਦੇ ਤਾ ਅਤੇ ਬੜਾ ਖੁਸ਼ ਹੋ ਜਾਂਦੀ ਇਹ ਵੀ ਹੈ ਨਾ ਵੀ ਭਾਬੀ ਮੇਰਾ ਇੰਨਾ ਧਿਆਨ ਰੱਖਦੀ ਹੈ ਅਤੇ ਮੈਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਨਾ ਜਿਵੇਂ ਆਪਾਂ ਮਤਲਬ ਆਪਾਂ ਤਾਂ ਗਰਮ ਖਾ ਲੈਂਦੇ ਵਿਚਾਰੀਆਂ ਦੇਖ ਲਓ ਸਵੇਰ ਤੋਂ ਨਿਕਲਦੀਆਂ ਹੈ ਨਾ ਅਤੇ ਫਿਰ ਉਸ ਤੋਂ ਬਾਅਦ ਜੇ ਅਸੀਂ ਦੁਪਹਿਰੇ ਤਾਂ ਰੋਟੀ ਖਾਧੀ ਨਹੀਂ ਸੀਗੀ ਹੈ ਨਾ ਅਤੇ 3:30-4 ਦਾ ਟਾਈਮ ਹੈ ਇਹ ਮੈਨੂੰ ਕਹਿੰਦੇ ਚੱਲ ਤਿਆਰ ਹੋ ਜਾ ਆਪਾਂ ਮਾਰਕੀਟ ਦਾ ਰਾਊਂਡ ਲਗਾ ਜਾਂਦੇ ਹਾਂ ਕਿਉਂਕਿ ਇਹਨਾਂ ਨੂੰ ਪਤਾ ਸੀ ਨਾ ਛੁੱਟੀ ਅੱਜ ਇਹਨਾਂ ਦੀ ਅਤੇ ਟਾਈਮ ਵੇਸਟ ਕਿਉਂ ਕਰਨਾ ਸੀ ਮਤਲਬ ਟਾਈਮ ਨਹੀਂ ਵੇਸਟ ਕਰਦੇ ਛੁੱਟੀ ਵਾਲੇ ਦਿਨ ਨਾ ਸਵੇਰੇ ਦੇਖ ਲਓ ਸ਼ਰਾਬ ਦੀ ਰੋਟੀ ਵੀ ਹੋ ਗਈ ਹੈ ਨਾ ਅਤੇ ਸ਼ਾਮ ਨੂੰ ਅਸੀਂ ਮਾਰਕੀਟ ਜਾਣ ਵਾਸਤੇ ਵੀ ਤਿਆਰ ਹੋ ਗਏ ਲਿਆਉਣਾ ਤਾਂ ਕੁਛ ਵੀ ਨਹੀਂ ਸੀਗਾ ਅਸੀਂ ਬਸ ਵੈਸੇ ਹੀ ਮੈਨੂੰ ਕਹਿੰਦੇ ਚੱਲ ਬੈਠੇ ਹਾਂ ਆਪਾਂ ਰਾਊਂਡ ਮਾਰੇ ਆਉਂਦੇ ਹਾਂ ਹੈ ਨਾ ਇਹ ਨਹੀਂ ਹੋਊਗਾ ਛੁੱਟੀ ਵਾਲੇ ਦਿਨ ਵੀ ਕਿਤੇ ਗਏ ਨਹੀਂ ਹੈਗੇ ਅਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਮਾਰਕੀਟ ਇਹ ਦੇਖ ਲਓ ਲੜੀਆਂ ਦੀ ਸਜਾਵਟ ਦੇਖ ਲਓ ਤੁਸੀਂ ਹੈ ਨਾ ਹਜੇ ਅੱਜ ਸ਼ਰਾਧ ਖਤਮ ਹੋਏ ਹੈ ਅਤੇ ਕੱਲ੍ਹ ਨੂੰ ਦੇਖ ਲਓ ਸੁੱਖ ਨਾਲ ਨਰਾਤੇ ਸ਼ੁਰੂ ਹੋ ਜਾਂਦੇ ਹੈ ਅਤੇ ਮਾਰਕੀਟ ਦੀ ਰੌਣਕ ਦੇਖ ਲਓ ਤੁਸੀਂ ਹੈ ਨਾ
ਮੈਨੂੰ ਲੜੀਆਂ ਬਹੁਤ ਵਧੀਆ ਲੱਗੀਆਂ। ਮੈਂ ਸੋਚਿਆ ਚਲ ਤੁਹਾਡੇ ਨਾਲ ਵੀ ਹੈ ਨਾ ਸ਼ੇਅਰ ਕਰਦਾ ਮਾਰਕੀਟ ਦੀ ਰੌਣਕ। ਲਓ ਜੀ ਹੁਣ ਆਪਾਂ ਕਰਾਂਗੇ ਵੀਡੀਓ ਦਾ ਐਂਡ ਹੈ ਨਾ। ਅਤੇ ਮੈਂ ਸੋਚਿਆ ਸੀ ਮੈਂ ਕਿਹਾ ਅੱਜ ਦੀ ਵੀਡੀਓ ਨਾ ਨਹੀਂ ਸ਼ੇਅਰ ਕਰਦੀ ਹੈ ਨਾ, ਵੀ ਆਪਾਂ ਸ਼ਰਾਧ ਕੀਤਾ ਅਤੇ ਕੀ ਆਪਾਂ ਸ਼ਰਾਧ ਦੀ ਵੀਡੀਓ ਸ਼ੇਅਰ ਕਰੀਏ ਹੈ ਨਾ। ਅਤੇ ਮੈਂ ਸਵੇਰੇ ਤਾਂ ਪ੍ਰੋਗਰਾਮ ਕੈਂਸਲ ਕਰਤਾ ਸੀ ਕਿਉਂਕਿ ਮੈਂ ਸਾਰਾ ਕੰਮ ਕਰ ਚੁੱਕੀ ਸੀ ਜਦੋਂ ਮੈਂ ਵਲੋਗ ਬਣਾਉਣਾ ਸ਼ੁਰੂ ਕੀਤਾ। ਫਿਰ ਨਾ ਇਸ ਤਰ੍ਹਾਂ ਲੱਗ ਰਿਹਾ ਸੀ ਵਲੋਗ ਬਣਾ ਰਹੀ ਸੀ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਨਾ ਕੁਛ ਛੁੱਟਦਾ ਜਾ ਰਿਹਾ ਹੈ ਨਾ। ਪਰ ਮੈਂ ਉਹਦੇ ਮਨ ਨੂੰ ਮਤਲਬ ਪੁੱਛਿਆ, ਮਨ ਨੂੰ ਪੁੱਛਿਆ, ਮੈਂ ਪੁੱਛ ਲੈਂਦੀ ਨਹੀਂ ਆਪਣੇ ਮਨ ਨੂੰ ਵੀ ਕੀ ਹੋਇਆ ਹੈ ਨਾ। ਅਤੇ ਫਿਰ ਮਨ ਨੇ ਨਾ ਥੋੜ੍ਹਾ ਜਿਹਾ ਇਸ਼ਾਰਾ ਦਿੱਤਾ ਵੀ ਤੂੰ ਵਲੋਗ ਨਹੀਂ ਬਣਾਇਆ। ਅਤੇ ਸੋ ਮੈਂ ਫਟਾਫਟ ਫਿਰ ਲੱਗ ਗਈ ਜੀ ਕੈਮਰਾ ਚੱਕ ਲਿਆ। ਅਤੇ ਫਿਰ ਮੈਂ ਕਿਹਾ ਚਲੋ ਕੋਈ ਨਹੀਂ, ਜਿੰਨਾ ਕੁ ਵੀ ਬਣੂਗਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਉਂਕਿ ਮੈਂ ਸਵੇਰੇ 5 ਵਜੇ ਉੱਠ ਕੇ ਸਾਰਾ ਕੰਮ ਕਰ ਚੁੱਕੀ ਸੀਗੀ। ਅਤੇ ਓਕੇ ਜੀ, ਬਾਏ ਬਾਏ। ਇਸ ਵਲੋਗ ਦਾ ਆਪਾਂ ਐਂਡ ਇੱਥੇ ਕਰਾਂਗੇ ਅਤੇ ਕੱਲ੍ਹ ਨੂੰ ਫਿਰ ਇੱਕ ਨਵੇਂ ਵਲੋਗ ਦੇ ਨਾਲ ਮਿਲਾਂਗੇ। ਓਕੇ ਜੀ, ਬਾਏ ਬਾਏ।